ਭਾਗ ਲਿਆ। ਇਸ ਟੂਰਨਾਮੈਂਟ 'ਚ ਪਹਿਲਾ ਸਥਾਨ ਯਾਰਾ ਯੂਨਾਈਟਡ ਅਤੇ ਦੂਸਰਾ ਸਥਾਨ ਯਾਦਵਿੰਦਰਾ ਪਬਲਿਕ ਸਕੂਲ ਅਤੇ ਤੀਸਰਾ ਸਥਾਨ MGK ਸੈਕਰਡ ਡੇਅਰ ਸਕੂਲ ਨੇ ਪ੍ਰਾਪਤ ਕੀਤਾ। ਇਸ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੇ ਵਿੱਚ ਸ਼੍ਰੀ ਰਜਿੰਦਰ ਮਿਸ਼ਰਾ ਆਸਟ੍ਰੇਲੀਆ ਉਚੇਚੇ ਤੌਰ 'ਤੇ ਪਹੁੰਚੇ ਅਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਉਹਨਾਂ ਦੇ ਨਾਲ ਪ੍ਰਤਿਭਾ ਮਿਸ਼ਰਾ, ਸ਼੍ਰੀ ਰਾਜਕੁਮਾਰ ਮਿਸ਼ਰਾ, ਪਰਮਿੰਦਰ ਸਿੰਘ, ਸੁਮਨ ਜੀ, ਪ੍ਰਿੰਸੀਪਲ ਯਾਦਵਿੰਦਰ ਸਿੰਘ, ਲਖਵਿੰਦਰ ਪਾਲ ਸਿੰਘ ਆਦਿ ਇਸ ਮੌਕੇ 'ਤੇ ਹਾਜ਼ਰ ਸਨ। ਅੰਮ੍ਰਿਤਸਰ ਤੀਸਰੀ T20 ਜੂਨੀਅਰ ਟੂਰਨਾਮੈਂਟ ਜਿਹੜਾ ਕਿ ਬੀ ਬਲੋਕ ਅੰਮ੍ਰਿਤਸਰ ਵਿਖੇ ਸ਼ੁਰੂ ਕੀਤਾ ਹੈ ਅਤੇ ਇਹਦੇ ਵਿੱਚ ਟੋਟਲ 4 ਟੀਮਾਂ ਨੇ ਪਾਰਟੀਸਪੇਟ ਕੀਤਾ ਅਤੇ ਆਈ ਥਿੰਕ ਯਾਰਾ ਯੂਨਾਈਟਡ ਦੀ ਟੀਮ ਪਹਿਲੇ ਨੰਬਰ 'ਤੇ ਰਹੀ ਹੈ। ਬਾਕੀ ਇੱਕ ਬਹੁਤ ਅੱਛਾ ਇੱਕ ਕੰਟਰੀਬਿਊਸ਼ਨ ਹੈ ਕਿ ਯੂਥ ਨੂੰ ਆਪਾਂ ਸਪੋਰਟਸ ਵੱਲ ਇਨਕਰੇਜ ਕਰ ਰਹੇ ਹਾਂ, ਥਰੂ ਸਪੋਰਟਸ ਦੇ ਡਿਸਿਪਲਿਨ ਉਹਨਾਂ ਦੇ ਵਿੱਚ ਇੰਸਟਿਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਨਾਲੇ ਯੂਥ ਅਗਰ ਸਪੋਰਟਸ ਵਿੱਚ ਖੇਡੇਗਾ ਜਾਂ ਸਪੋਰਟ ਦੇ ਵਿੱਚ ਇਨਵੋਲਵ ਹੋਏਗਾ ਤਾਂ ਬਾਕੀ ਜਿਵੇਂ ਨਸ਼ੇ ਹੈ ਜਾਂ ਉਹਨਾਂ ਤੋਂ ਬਚਦਾ ਰਹੇਗਾ। ਤਾਂ ਇਹ ਇਸ ਲਈ ਮੈਂ ਸਾਰਿਆਂ ਨੂੰ ਜਿੰਨੇ ਵੀ ਕਰਨ ਵਾਲੇ ਨੇ ਜਿਵੇਂ ਯਾਦਵਿੰਦਰ ਸਰ ਨੇ, ਰਾਜਕੁਮਾਰ ਮਿਸ਼ਰਾ ਜੀ, ਪ੍ਰਵਿੰਦਰ ਜੀ ਅਤੇ ਹੋਰ ਵੀ ਸਾਹਿਬਾਨ ਜਿਹੜੇ ਇਹਦੇ ਵਿੱਚ ਇਨਵੋਲਵ ਨੇ, ਸਭ ਨੂੰ ਬਹੁਤ ਬਹੁਤ ਦਿਲੋਂ ਮੁਬਾਰਕ ਦੇਣਾ ਹਾਂ। ਮੈਂ ਰਾਜਕੁਮਾਰ ਮਿਸ਼ਰਾ, ਏਡਿਡ ਸਕੂਲ ਡਿਸਟ੍ਰਿਕਟ ਅੰਮ੍ਰਿਤਸਰ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਔਰ ਨਾਲ ਹੀ ਨਾਲ ਜਿਹੜੀ ਇਹ ਅੱਜ ਪੋਸਟ ਔਰ ਔਰਗਨਾਈਜ਼ਰ ਦੇ ਸਾਡੇ ਪਰਵਿੰਦਰ ਸਪੋਰਟਸ ਅਮਿਚਰ ਅਕੈਡਮੀ ਉਹਦਾ ਵਾਈਸ ਪ੍ਰਧਾਨ ਹੋਣ ਦੇ ਨਾਤੇ, ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈ, ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ ਹੈ ਇਸ ਅਕੈਡਮੀ ਦੁਆਰਾ, ਔਰ ਉਹ ਬਹੁਤ ਵਧਾਈ ਦੇ ਪਾਤਰ ਨੇ ਜਿਹੜੇ ਸਾਡੇ ਜਨਰਲ ਸਕੱਤਰ ਨੇ ਸਰਦਾਰ ਪਰਵਿੰਦਰ ਸਿੰਘ ਜੀ, ਔਰ ਉਹਨਾਂ ਦੀ ਅਗਵਾਈ ਹੇਠਾਂ ਅੱਜ ਜਿਹੜਾ ਤੀਸਰਾ ਜੂਨੀਅਰ ਕ੍ਰਿਕਟ ਟੂਰਨਾਮੈਂਟ ਜਿਹੜਾ ਹੈ ਉਹ ਅੱਜ ਬੀ ਬਲੋਕ ਅੰਮ੍ਰਿਤਸਰ ਦੇ ਵਿੱਚ ਸੰਪੰਨ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਲਗਭਗ 4 ਟੀਮਾਂ ਨੇ ਹਿੱਸਾ ਲਿਆ ਔਰ ਬੱਚਿਆਂ ਨੇ ਆਪਣੇ ਕ੍ਰਿਕਟ ਦੇ ਜ਼ੋਹਰ ਜਿਹੜੇ ਨੇ ਬਹੁਤ ਵਧੀਆ ਦਿਖਾਏ। ਔਰ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਅੰਮ੍ਰਿਤਸਰ ਦਾ ਅੱਜ ਤਾਪਮਾਨ ਕਾਫੀ ਜ਼ਿਆਦਾ ਹੈ, ਲੇਕਿਨ ਇਸ ਦੇ ਬਾਵਜੂਦ ਵੀ ਬੱਚਿਆਂ ਦੇ ਜਿਹੜਾ ਹੌਸਲਾ ਹੈ ਉਹਦੇ ਵਿੱਚ ਕੋਈ ਕਮੀ ਨਹੀਂ ਆਈ। ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਜਿਹੜਾ ਹੈ ਅੱਛੀਆਂ ਸ਼ੋਟਸ ਲਗਾਈਆਂ ਨੇ ਔਰ ਅੱਜ ਸਾਡੇ ਵਾਸਤੇ ਇਹ ਮੌਕਾ ਹੋਰ ਜ਼ਿਆਦਾ ਖੁਸ਼ੀਆਂ ਵਾਲਾ ਬਣ ਜਾਂਦਾ ਹੈ ਜਦੋਂ ਕਿ ਇੱਕ ਸਪੋਰਟਸ ਲਵਰ ਜਿਹੜੇ ਨੇ ਉਹ ਆਸਟ੍ਰੇਲੀਆ ਦੇ ਵਿੱਚੋਂ ਸਾਡੇ ਵਿੱਚ ਅੱਜ ਮੌਜੂਦ ਨੇ। ਇੱਥੇ ਯਾਰਾ ਯੂਨਾਈਟਡ ਦੇ ਜਿਹੜੇ ਪ੍ਰੈਜ਼ੀਡੈਂਟ, ਕੈਪਟਨ ਨੇ ਔਰ ਨਾਲ ਨਾਲ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਪ੍ਰਤਿਭਾ ਮਿਸ਼ਰਾ ਜੀ, ਉਹ ਜਨਰਲ ਸਕੱਤਰ ਨੇ ਉਹ ਯਾਰਾ ਯੂਨਾਈਟਡ ਦੇ, ਔਰ ਉੱਥੇ ਵੀ ਉਹਨਾਂ ਨੇ ਕ੍ਰਿਕਟ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਹੈ ਔਰ ਅੱਜ ਸਪੈਸ਼ਲੀ ਉਹ ਬੱਚਿਆਂ ਦਾ ਹੌਸਲਾ ਵਧਾਉਣ ਵਾਸਤੇ ਉਹ ਇਹਨਾਂ ਦੇ ਵਿੱਚ ਪੁੱਜੇ ਨੇ ਔਰ ਅਸੀਂ ਉਹਨਾਂ ਦਾ ਵੀ ਇੱਥੇ ਵੈਲਕਮ ਕਰਦੇ ਹਾਂ, ਨਾਲ ਨਾਲ ਧੰਨਵਾਦ ਕਰਦੇ ਹਾਂ। ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਪੋਰਟਸ ਨੂੰ ਅੱਗੇ ਵਧਾਉਣ ਵਾਸਤੇ ਕੀਤੀਆਂ ਜਾ ਰਹੀਆਂ ਨੇ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਪਰਵਿੰਦਰ ਸਪੋਰਟਸ ਅਮੇਚਰ ਅਕੈਡਮੀ ਜਿਹੜੀ ਹੈ ਉਹ ਟਾਈਮ ਟੂ ਟਾਈਮ ਬਹੁਤ ਅਲੱਗ ਅਲੱਗ ਗੇਮਸ ਦੇ ਵਿੱਚ ਵੀ ਟੂਰਨਾਮੈਂਟ ਕਰਾਉਂਦੀਆਂ ਨੇ, ਜਿਵੇਂ ਵਾਲੀਬਾਲ ਹੋਇਆ, ਬਾਸਕਟਬਾਲ ਹੋਇਆ, ਕਰਾਟੇ ਹੋਇਆ ਔਰ ਅੱਜ ਉਸ ਲੜੀ ਦੇ ਵਿੱਚ ਇਹ ਜਿਹੜਾ ਤੀਸਰਾ ਜੂਨੀਅਰ ਕ੍ਰਿਕਟ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ ਹੈ। ਅੰਮ੍ਰਿਤਸਰ ਸੇ ਰਜਨੀਸ਼ ਕੌਸ਼ਲ ਕੀ ਰਿਪੋਰਟ, ਫੋਕਸ 24, ਇੰਡੀਆ।